अस्सलामुअलैकुम जी, बड़ी मेहरबानी, बहुत मेहरबानी जनाब। देखो ना, जी थोड़ी जी तालियां तो मुनासिब होंगे, जी बहुत तालियां होंगी ना तो मतलब बंदा आंडे से आउट होया, क्योंकि पता कौन नहीं होगा, इज्जत और बिस्ती बड़ा थोड़ा जहा एवं फासला होंगे। इंज करके शॉट चुकी बंदे ने, छिका नहीं तो फड़िया गया, ठीक है ना। फिर जो हवा से गेंद थी, बंदा दुआ करता फड़िया ना जाए। उत्तों क्रिकेट टीम साड़ी यहोजी है, हमेशा इन्हें दुआ मंगनी पैंती है। कई बार बंदा कहता बारिश हो जाए, लेकिन बारह काम ठीक ठूक रह जाता, इज्जत उज्जत रह जाती। जनाब दिलदार का भी सलाम कबूल करो, मैं जबीन का भी और फरा का भी। फरा बोल दी है जी। अच्छा ठीक हो गया जी। मैं सानू खाता है जी, उन्होंने कहा जी कुड़ियां गूंगियां ने। मैं कहा जी शुक्र करो गूंगियां ने, इस वास्ते कह माँ प्यो के घर च रहिंदियां ने, जो इन्हें अगले घर जाना इन्होंने दबान लग जानी, इन्होंने पूरे महल ने सुनना की कहंदियां पईआं ने, यह हुणे खामोश ने। जनाब जी मुलाकात कराने साडे प्रोग्राम के खास मेहमान ने, लाहौर शहर दिल का कोई हस्पताल नहीं सी, अहले दिल तो इतने रेंदे ने, पाकिस्तान का दिल भी है लाहौर, गंदा इन्ना है कि यदि कहते ने बाईपास कराना चाहिए है शहर का भी। तो उत्थे एक डॉक्टर साहब है जेडे कि फरिश्ता सिफत है, तो बंदा अद्धा सही हो जाता है उन्हों की सिर्फ शक्ल देख के। पंजाब कार्डियोलॉजी के डायरैक्टर मन्ने परमन्ने बंदे मुहब्बत मंडन वाले डॉक्टर शहरयार शेख। साढ़े दूसरे मेहमान ने जिसले लीडर ऑफ द ऑपोजिशन सन, उसले भी बड़ी तहजीब शाइस्तगी के अजकल हुकूमत कर रहे हैं, तो बिल्कुल रड़कते नहीं अखते पाए हुए वजीर सेहत है, कहते हैं कोई वबा हो तो उपा कर लेना चाहिए, तो किसी सियाने बुला के पूछ लेना चाहिए कि जी तुम की कर रहे हो, जी कोई वबा फैली हुई है वह की उपा कर रहे हो। तशरीफ लै रहे हैं पंजाब के वजीर सेहत राणा इकराम रब्बानी साहब। डॉक्टर साहब ताला शोभा दिल अहले दिल दर्द दिल दिल वाले तुसी बंदे, हस्पताल तुसी इन्ना खूबसूरत रखे है, किसी अंदर जाइए तो लगता वलैत जा गए, फर्श चमक रहे ने उहदे, डॉक्टर ताले सारे मुस्कुराहट ही मुस्कुराहट, अठ अठ नौ नौ घंटे ऑपरेशन तुसी करते हो। डॉक्टर साहब की जी अल्लाह ते इन्नी रहमत है इन्हां दे हस्पताल ते कि दुनिया जिन्ने भी दिल के हस्पताल ने ना, यह उन्होंने बेहतरीन हस्पतालों चाहता है कि 98% कारकर्दगी जी है ना वो कामयाबी ही कामयाबी है, और बड़ी तारीफ वाली गल। ਤੁਹਾਡਾ की ख्याल है कि बहुत खाने वाली कौमों दिल का दौरा पैदा है कि फाका रहने वाली कौमों जी? जिहड़ा हुण सबूत सामने साइंसी तौर पर आ रहा वो तो यही है कि ज़्यादा खाण पीन वाली बीमारी ज़्यादा बढ़ रही है, और ज़्यादा ये मुरगन गज़ावान जिन्होंने असं जान बनाने वाली चीज़ा कहने हाँ उन्होंने ही ये मसला साढ़े वास्ते बढ़ रहा साढ़े मुल्क। डॉक्टर साहब एक ऐसे मुआशरे दे जिथे कि मतलब विआह दे घर असी जाइए तो प्लेट जी भरी होंगी ना जी भाल बनया हों, इंज लगता है कि वरताने वाली परात है, और कई बंदे विआह जाते हैं तो घर वसीयत करके जाते हैं कि शायद मैं वापस ना आवां, उत्थे की कोलेस्ट्रॉल रह जाता है तो की उहदी तुसीं दसोगे उन्हां नूं? ये गल तुहाडी बिल्कुल मुनासिब है जी, पेट तो अपना है और सेहत भी अपनी है, ये ला कट के खाना और शादी विआह जो खाना होंगे वह तो बहुत ही मुरगन होंगे, और उस एहतियात बड़ी जरूरी है, क्योंकि जिस तरह मैं पहले अर्ज किया है ये बिल्कुल हुण वाजे हो गया कि जी कोलेस्ट्रॉल जिन्हों असी खून की चर्बी कहने ये जिहड़ियां गज़ावां जिन्हां दे विच चर्बी का इस्तेमाल ज़्यादा या जिन्हां विच कोलेस्ट्रॉल की मिकदार ज़्यादा है, और आम तौर पर उस दे विच जिहड़ियां खुराक है वह आम तौर पर जिहड़ी खुराक खाधी जाती है जिस चर्बी ज़्यादा होंदी है उस दे विच चर्बी वाला गोश्त है, खालस की है, मक्खन है, दूध है, इन्हें सारिया चीज़ा चर्बी ज़्यादा है, और ये खुराक जिन्ना ज़्यादा तुसी इस्तेमाल करोगे उन्ना ही इसका तनासब तुहाडे खून च वाधा चला जाएगा। अच्छा डॉक्टर साहब जे असी यह करिए कि ना असी खुराक घटाइए तो ना बिल्कुल फाका करिए बल्कि नाल मेहनत भी करिए, जिस तरह पुराना बाबा होंदा सी ना जी वो एडा परौंठा खाता सी, परौंठ वड्डा सारा सत्तां तहवां जी बिल्कुल, तो दो परौंठे खाने उन्हें तो उन्हें टुर पैना, उन्हें कहना जी मैं बंगा ने तो टुरे हैं तो कुफ्ता ने ढाडे को पहुँच गया जनाब, तो हदम उदम कर लेंदा सी, पट्ठे कुतरने तो उन्हें कम कर लेना सी। सिविल सैक्टरी जी बंदे आंदे हुंदे सी जिहड़े कि घोड़िया दे उत्ते आंदे सी, घोड़ा उन्हें बाहर बन्ना फिर सुबह पैलियों नूं पानी भी ला के आंदे सी, ते की असी मेहनत छड्ड दित्ती है? ये भी बड़ी जरूरी गल है जी जो तुसीं फरमाया कि जिन्नी भी साड़ी तबीयत सुस्ती और कायली आँदी जा रही है और इस तरह का साड़ा रहन सहन का स्टाइल हो गया है कि दुध देने वाला भी हुण तुसीं देखो मोटरसाइकिल ते आंदा है, हाँ जी ये सारियां ये भी बड़ी जरूरी वजह है, उस दे नाल क्योंकि खाली काम ना करन दे नाल एक तो मोटापा वधदा है
ਤੁਸੀਂ ਦੇਖੋ ਉਸ ਵਕਤ ਦੇ ਲੋਕਾਂ ਨੂੰ ਤੁਸੀਂ ਦੇਖੋ ਬਿਲਕੁਲ ਪਤਲੇ ਦੁਬਲੇ ਵਰਜਿਸ਼ੀ ਜਿਸਮ ਸਨ ਉਹਨਾਂ ਦੇ ਉਮਨ ਜਿਹੜੇ ਦੁਕਾਨਦਾਰ ਸੇਠ ਹੁੰਦੇ ਨੇ ਉਹ ਢਿੱਡੀ ਢਿੱਡ ਨਜ਼ਰ ਆ ਰਹੇ ਹੁੰਦਾ ਬਿਲਕੁਲ ਬਾਕੀ ਕੁਛ ਜੀ ਬਿਲਕੁਲ ਔਰ ਅਸੀਂ ਇਹ ਦੇਖਿਆ ਜੀ ਅਸੀਂ ਜਿਹੜੀ ਤਹਿਕੀਕ ਕੀਤੀ ਆਪਣੇ ਪਾਕਿਸਤਾਨੀ ਆਬਾਦੀ ਦੇ ਵਿੱਚ ਜੋ ਤੁਸੀਂ ਦੁਕਾਨਦਾਰ ਤਬਕੇ ਦਾ ਕਿਹਾ ਇਹਨਾਂ ਦੇ ਵਿੱਚ ਜੀ ਅਕਸਰ ਬੇਸ਼ਤਰ ਅਸੀਂ ਦੇਖਿਆ ਕਿ ਖੂਨ ਦੀ ਚਰਬੀ ਦੀ ਮਿਕਦਾਰ ਜਿਹੜੀ ਹੈ ਉਹ ਪਿਛਲੇ 20 ਸਾਲ ਦੇ ਮੁਕਾਬਲੇ ਜਿਹੜੇ ਹੁਣ ਅਸੀਂ ਸਰਵੇ ਕੀਤੇ ਨੇ ਵੱਧ ਗਈ ਹੈ ਸੋ ਇਸ ਦੇ ਵਿੱਚ ਅਸੀਂ ਸਾਡੇ ਕੋਲ ਉਹਨੇ ਸਬੂਤ ਮੌਜੂਦ ਹੈ ਕਿ ਜਿਹੜਾ ਸਟਾਈਲ ਅਸੀਂ ਰਹਿਣ ਸਹਿਣ ਦਾ ਅਪਣਾਉਂਦੇ ਜਾ ਰਹੇ ਹਾਂ ਕਿ ਹਰ ਚੀਜ਼ ਤੁਸੀਂ ਦੇਖੋ ਹੁਣ ਸਵੇਰ ਤੋਂ ਲੈ ਕੇ ਸ਼ਾਮ ਤੱਕ ਏਅਰ ਕੰਡੀਸ਼ਨ ਕਮਰਿਆਂ 'ਚ ਅਸੀਂ ਬੰਦ ਟੁਰਨਾ ਅਤੇ ਉਹ ਵੀ ਟੈਲੀਫੋਨ ਕਿਤੇ ਜਾਣਾ ਹੀ ਨਹੀਂ ਕਿਸੇ ਨੇ ਜੀ ਤਾਂ ਉਹ ਹਿਲਦੇ ਜੁਲਦੇ ਸੀ ਬਿਲਕੁਲ ਨਹੀਂ ਵਜ਼ਨ ਜ਼ਿਆਦਾ ਖੁਰਾਕ ਸਾਡੀ ਦੇ ਮਿਕਦਾਰ ਚਰਬੀ ਦੀ ਔਰ ਇਹ ਬਹੁਤ ਵੱਧ ਗਈ ਹੈ ਔਰ ਇਹ ਸਾਰੀਆਂ ਚੀਜ਼ਾਂ ਮਿਲ ਕੇ ਕੋਈ ਇੱਕ ਚੀਜ਼ ਇੱਕ ਫੌਰਨ ਕਿਸੇ ਨੂੰ ਦਿਲ ਦੀ ਬਿਮਾਰੀ ਨਹੀਂ ਲਾਉਣ ਦਿੰਦੀ ਲੇਕਿਨ ਚੰਦ ਸਾਲ ਜੋ ਤੁਸੀਂ ਇਹੋ ਹੀ ਆਪਣਾ ਤਰੀਕਾਕਾਰ ਰੱਖੀ ਰੱਖੋ ਅਤੇ ਆਹਿਸਤਾ ਆਹਿਸਤਾ ਫਿਰ ਇਹ ਚਰਬੀ ਦਿਲ ਦੀਆਂ ਰਗਾਂ 'ਚ ਜਾ ਕੇ ਜੰਮ ਜਾਂਦੀ ਜੇ ਠੀਕ ਹੈ ਜੀ ਔਰ ਉਸ ਦੇ ਨਾਲ ਇਹ ਮਸਲਾ ਬਣ ਜਾਂਦਾ ਮਸਲਾ ਬਣ ਜਾਂਦਾ ਜੀ ਦਰੁਸਤ ਜੀ ਰਾਣਾ ਸਾਹਿਬ ਆਏ ਨੇ ਵਜ਼ੀਰ ਸਿਹਤ ਹੈਗੇ ਨੇ ਰਾਣਾ ਸਾਹਿਬ ਇਹ ਫਰਮਾਓ ਤੁਸੀਂ ਕਿ ਪਿੰਡਾਂ ਦੇ ਵਿੱਚ ਡਾਕਟਰ ਜਾਣਾ ਨਹੀਂ ਚਾਹੁੰਦੇ ਹੁਣ ਕੁਛ ਇਹਦਾ ਰੁਝਾਨ ਘੱਟ ਹੋਇਆ ਪਟੀ ਸਾਹਿਬ ਮੈਂ ਇਹਦੇ 'ਚ ਇਸ ਕਰਾਂ ਕਿ ਜਿਸ ਵੇਲੇ ਮੈਂ ਵਜ਼ੀਰ ਦਾ ਚਾਰਜ ਲਿਆ ਮੇਰੇ ਸਾਹਮਣੇ ਸਭ ਤੋਂ ਬੜਾ ਮਸਲਾ ਇਹ ਹੀ ਸੀ ਕਿ ਜਿਹੜੇ ਸਾਡੇ ਪਿੰਡਾਂ 'ਚ ਅਸੀਂ ਹਸਪਤਾਲ ਬਣਾਏ ਨੇ ਜਾਂ ਸੈਂਟਰ ਬਣਾਏ ਨੇ ਉਹਨਾਂ 'ਚ ਡਾਕਟਰ ਨਹੀਂ ਸਨ ਜਾਂਦੇ ਅਤੇ ਮੈਂ ਉਸ ਲਈ ਉਹਨਾਂ ਨਾਲ ਇੱਕ ਕਮਿਟਮੈਂਟ ਕੀਤੀ ਸੀ ਕਿ ਮੈਂ ਕੋਸ਼ਿਸ਼ ਕਰਾਂਗਾ ਕਿ ਤੁਹਾਡੀਆਂ ਵਰਕਿੰਗ ਔਰ ਲਿਵਿੰਗ ਕੰਡੀਸ਼ਨਸ ਜਿਹੜੀਆਂ ਨੇ ਇੰਪਰੂਵ ਕਰੀਏ ਅਤੇ ਉਹਦੇ ਬਾਅਦ ਅਸੀਂ ਤਵੱਕੋ ਕਰ ਸਕਦੇ ਹਾਂ ਕਿ ਤੁਸੀਂ ਆਪਣੇ ਫਰਾਈਜ਼ ਜਿਹੜੇ ਨੇ ਉਹ ਲੋਕਾਂ ਦੀ ਸਹੂਲਤ ਔਰ ਖੁਆਇਸ਼ਾਂ ਦੇ ਮੁਤਾਬਕ ਅਦਾ ਕਰੋ ਅੱਲਾਹ ਦਾ ਸ਼ੁਕਰ ਹੈ ਕਿ ਪਹਿਲੇ ਕੋਲੋਂ ਜਿਹੜੀ ਉਹਨਾਂ ਦੀ ਅਵੇਲੇਬਿਲਿਟੀ ਹੈ ਉਹ ਸੈਂਟਰਸ ਵਿੱਚ ਉਹ ਪਹਿਲੇ ਕੋਲੋਂ ਇੰਪਰੂਵ ਹੋਈ ਹੈ ਲੇਕਿਨ ਉਹਦੇ ਨਾਲ ਨਾਲ ਅਸੀਂ ਇਹ ਵੀ ਕੀਤਾ ਹੈ ਕਿ ਉਹਨਾਂ ਨੂੰ ਕੈਟੇਗਰੀਜ਼ ਬਣਾ ਕੇ ਰੂਰਲ ਹੈਲਥ ਸੈਂਟਰ ਬੇਸਿਕ ਹੈਲਥ ਯੂਨਿਟਸ ਦੀਆਂ ਅਸੀਂ ਉਹਨਾਂ ਨੇ ਇਨਸੈਂਟਿਵਸ ਇੰਟਰੋਡਿਊਸ ਕੀਤੇ ਨੇ ਉਹਨਾਂ ਦੇ ਅਲਾਊਂਸਿਸ ਜਿਹੜੇ ਨੇ ਉਹ 2500 ਔਰ 3000 ਤੱਕ ਅਸੀਂ ਕੀਤੇ ਨੇ ਖੁਵਾਤੀਨ ਦੇ ਉਸ ਤੋਂ ਵੀ ਜ਼ਿਆਦਾ ਜਿਹੜੇ ਨੇ ਕੀਤੇ ਨੇ ਲੇਕਿਨ ਇਹਦੇ ਨਾਲ ਨਾਲ ਅਸੀਂ ਇਹ ਵੀ ਕੋਸ਼ਿਸ਼ ਕੀਤੀ ਹੈ ਕਿ ਪ੍ਰਾਈਮ ਸਾਹਿਬਾਂ ਨੂੰ ਵੀ ਰਿਕੁਐਸਟ ਕੀਤੀ ਕਿ ਜਿਹੜੇ ਤੁਸੀਂ PCO ਸੈਂਕਸ਼ਨ ਕਰਦੇ ਹੋ VHF ਜਿਹੜੇ ਟਾਵਰ ਵਾਲੇ ਹੁੰਦੇ ਨੇ ਉਹ ਵੀ ਸਾਡੇ ਸੈਂਟਰਸ 'ਤੇ ਤੁਸੀਂ ਲਗਾਓ ਤਾਂ ਕਿ ਡਾਕਟਰ ਦਾ ਸ਼ਹਿਰਾਂ ਨਾਲ ਰਾਬਤਾ ਜਿਹੜਾ ਉਹ ਆਸਾਨ ਰਹੇ ਇਸੇ ਤਰ੍ਹਾਂ ਹੀ ਅਸੀਂ ਬਿਜਲੀ ਵਾਸਤੇ ਐਤਕੀ 8 ਕਰੋੜ ਰੁਪਇਆ ਚੀਫ ਸਾਹਿਬ ਨੇ ਸੈਂਕਸ਼ਨ ਕੀਤਾ ਹੈ ਔਰ ਇਸ ਸਾਲ ਸਾਡੇ ਉਹ ਤਮਾਮ ਸੈਂਟਰ ਜਿਹੜੇ ਨੇ ਇਨਸ਼ਾਅੱਲਾ ਤਾਲਾ ਉਹ ਇਲੈਕਟ੍ਰੀਫਾਈ ਹੋ ਜਾਣਗੇ ਡਾਕਟਰਸ ਦੀ ਇਹ ਪ੍ਰੋਬਲਮ ਵੀ ਸੋਰਟ ਆਊਟ ਹੋ ਜਾਏਗੀ ਔਰ ਉਹਦੇ ਨਾਲ ਨਾਲ ਅਸੀਂ ਪੰਜਾਬ ਦੀ ਰੈਗੂਲਰ ADP 'ਚ ਵੀ ਔਰ ਜਿਹੜੇ ਸਾਡੇ ਕਲੀਗ ਨੇ ਰਿਪ੍ਰੈਜੈਂਟੇਟਿਵ ਜਿਹੜੇ ਨੇ ਉਹਨਾਂ ਨੂੰ ਵੀ ਅਸੀਂ ਇਹ ਕਿਹਾ ਕਿ ਤੁਸੀਂ ਜਿਹੜੇ ਆਈਡੈਂਟੀਫਾਈ ਕਰਦੇ ਹੋ ਆਪਣੀਆਂ ਸਕੀਮਸ ਡਿਵੈਲਪਮੈਂਟ ਦੀਆਂ ਉਹਨਾਂ 'ਚ ਵੀ ਤੁਸੀਂ ਪ੍ਰਾਇਓਰਟੀ ਜਿਹੜੀ ਹੈ ਸੜਕਾਂ ਦੇ ਹਵਾਲੇ ਨਾਲ ਉਹਨਾਂ ਪਿੰਡਾਂ ਨੂੰ ਦਿਓ ਜਿਹਨਾਂ 'ਚ ਸਾਡੇ ਸੈਂਟਰ ਜਿਹੜੇ ਨੇ ਮੌਜੂਦ ਨੇ ਯਾਨੀ ਤਰਜੀਹ ਤੁਸੀਂ ਕਿਹੜੀ ਚੀਜ਼ ਨੂੰ ਦਿੰਦੇ ਹੋ ਤਾਲੀਮ ਨੂੰ ਸਿਹਤ ਨੂੰ ਉਹ ਸਿਹਤ ਦੇ ਸੈਂਟਰ ਤੱਕ ਪਹੁੰਚਣ ਨੂੰ ਸੜਕ ਹੋ ਗਈ ਉਸ ਪਿੰਡ ਨੂੰ ਬਿਜਲੀ ਮਿਲ ਗਈ ਉੱਥੇ ਟੈਲੀਫੋਨ ਦਾ ਜਾਲ ਵਿਛ ਗਿਆ ਉੱਥੇ ਸੂਈ ਗੈਸ ਪਹੁੰਚ ਗਈ ਚੁਣਾਚੇ ਰਹਿਣ ਦੇ ਹਾਲਾਤ ਬਿਹਤਰ ਹੋ ਗਏ ਚੁਣਾਚੇ ਉਹਨਾਂ ਨੂੰ ਸ਼ਹਿਰ ਦਾ ਪੜ੍ਹਿਆ ਲਿਖਿਆ ਡਾਕਟਰ ਜਿਹੜਾ ਆਸਾਨੀ ਨਾਲ ਜ਼ਿਆਦਾ ਫਰਕ ਸ਼ਹਿਰ ਦੀ ਉਹਦੀ ਜ਼ਿੰਦਗੀ 'ਚ ਮਹਿਸੂਸ ਨਾ ਹੋਵੇ ਸਾਰਾ ਰਹਿ ਕੇ ਉਹ ਲੋਕਾਂ ਦੀ ਪੂਰਾ ਇੱਕ ਪ੍ਰੋਗਰਾਮ ਤੁਸੀਂ ਬਣਾ ਅੱਛਾ ਜੀ ਹੁਣ ਸਾਨੂੰ ਇੱਕਦਮ ਖਿਆਲ ਆਇਆ ਕਿ ਸਾਨੂੰ ਸਫਾਈ ਕਰਨੀ ਚਾਹੀਦੀ ਹੈ ਨਾਲ ਦੇ ਮੁਲਕ ਦੇ 'ਚ ਤਾਂ ਫੈਲਿਆ ਉਹਦੇ 'ਚ ਗਵਰਨਮੈਂਟ ਜਿਹੜੀ ਆ ਉਹ ਬੰਦੇ ਆਏ ਨੇ ਉਹਨਾਂ ਨੂੰ ਡੱਕ ਕੇ ਰੱਖਿਆ ਕਿ ਬਈ ਲੋਕਾਂ ਨੂੰ ਬੁਰਾ ਲੱਗਿਆ ਲੇਕਿਨ ਉਹਦਾ ਤਰੀਕਾ ਇਹੋ ਜਿਹਾ ਕਿ 7 ਦਿਨ ਉਹਨਾਂ ਨੂੰ ਟਿਕ ਟਿਕੀ 'ਚ ਰੱਖਿਆ ਜਾਏ ਕਿ ਬਈ ਇਹਨਾਂ 'ਚ ਅਗਰ ਕੋਈ ਆਸਾਰ ਹੋਣ ਤਾਂ ਲੋਕਾਂ ਤੱਕ ਨਾ ਪਹੁੰਚਣ ਇਹਦੇ ਇਲਾਵਾ ਸਰਕਾਰ ਕੀ ਕਰ ਰਹੀ ਹੈ ਗੁਜ਼ਾਰਿਸ਼ ਇਹ ਹੈ ਕਿ ਜਿਸ ਤਰ੍ਹਾਂ ਤੁਸੀਂ ਪਹਿਲੇ ਫਰਮਾਇਆ ਕਿ ਸਾਡੀ ਇੱਕ ਸਾਈਕੀ ਬਣ ਗਈ ਹੈ ਕਿ ਜਦ ਤੱਕ ਕੋਈ ਪ੍ਰੋਬਲਮ ਸਾਡੇ ਸਾਹਮਣੇ ਨਾ ਆਏ ਅਸੀਂ ਸਮਝਾਉਣ ਦੇ ਬਾਵਜੂਦ ਅਸੀਂ ਉਹਨੂੰ ਉਸ ਹੱਦ ਤੱਕ ਮਹਿਸੂਸ ਨਹੀਂ ਕਰਦੇ ਜਿਸ ਹੱਦ ਤੱਕ ਤਕਾਜ਼ਾ ਹੁੰਦਾ ਉਹਦੀ ਸੰਜੀਦਗੀ ਦਾ ਉਹਦੇ ਖਤਰੇ ਦਾ ਇਸੇ ਤਰ੍ਹਾਂ ਜਦੋਂ ਸੂਰਤ 'ਚ ਪਹਿਲੀ ਦਫ਼ਾ ਇਹ ਸਾਡੇ ਕੋਲ ਨਿਊਜ਼ ਆਈਆਂ ਸਨ ਅਤੇ ਅਸੀਂ ਪੰਜਾਬ 'ਚ ਕਮ ਅਜ਼ ਕਮ ਪਹਿਲੇ ਅਲਰਟ ਹੋ ਗਿਆ ਸੀ ਕਿ ਸਾਡਾ ਸਮਝੌਤਾ ਟ੍ਰੇਨ ਵੀ ਇੱਥੇ ਆਉਂਦੀ ਹੈ ਫਲਾਈਟਸ ਵੀ ਰੈਗੂਲਰ ਹੈਗੀਆਂ ਨੇ ਔਰ ਇੱਕ ਸਾਡੀ ਬੜੀ ਲੰਬੀ ਬਾਰਡਰ ਬੈਲਟ ਹੈ ਇੰਡੀਆ ਦੇ ਨਾਲ ਹਾਂਜੀ ਉਹਦੇ ਬਾਅਦ ਅਸੀਂ ਜਿਸ ਤਰ੍ਹਾਂ ਤੁਹਾਡੇ ਵੀ ਇਲਮ 'ਚ ਹੈ ਕਿ ਅਸੀਂ ਉਹਦੇ ਸੈਂਟਰਸ ਬਣਾਏ ਕੁਆਰੰਟੀਨ 'ਚ ਰੱਖਦੇ ਹਾਂ ਹੁਣ ਜਿਹੜੀ ਸਭ ਤੋਂ ਜ਼ਿਆਦਾ ਅਹਿਮ ਚੀਜ਼ ਇਹ ਵੇ ਕਿ ਸਫਾਈ ਦੀ ਅਹਿਮੀਅਤ ਦਾ ਅਹਿਸਾਸ ਹਾਲਾਂਕਿ ਸਾਨੂੰ ਪਹਿਲੇ ਵੀ ਹੋਣਾ ਚਾਹੀਦਾ ਸਾਡੇ ਮਜ਼ਹਬ ਜਿਤਨਾ ਜ਼ੋਰ ਸਫਾਈ ਤੋਂ ਦਿੱਤਾ ਗਿਆ ਉਹ ਬਾਕੀ ਚੀਜ਼ਾਂ 'ਤੇ ਨਹੀਂ ਹੈ ਲੇਕਿਨ ਚਲੋ ਇਸ ਹਵਾਲੇ ਨਾਲ ਹੀ ਲੋਕਾਂ 'ਚ ਇੱਕ ਅਹਿਸਾਸ ਪੈਦਾ ਹੋਇਆ ਕਿ ਹਰ ਕਿਸਮ ਦੇ ਜਰਾਸੀਮ ਲੇਕਿਨ ਤਾਊਨ ਦਾ ਮੈਂ ਇਸ ਵਾਸਤੇ ਜ਼ਿਆਦਾ ਜ਼ੋਰ ਦਿਆਂਗਾ ਕਿ ਉਹਦੀ ਚੂੰਕਿ ਪਹਿਲੇ ਜਦੋਂ ਵੀ ਇੱਥੇ ਇੰਡੀਆ 'ਚ ਵੀ ਤਜਰਬਾ ਕੀਤਾ ਅਫਰੀਕਾ 'ਚ ਵੀ ਤਜਰਬਾ ਕੀਤਾ ਇਹਨੂੰ ਕਾਲੀ ਬਲਾ ਕਾਲੀ ਵਬਾ ਕਾਲੀ ਮੌਤ ਮੁਖਤਲਿਫ ਨਾਵਾਂ ਨਾਲ ਪੁਕਾਰਿਆ ਗਿਆ ਉਹਦੇ ਨਾਲ ਬਹੁਤ ਸਾਰੀਆਂ ਜਿਹੜੀਆਂ ਕੰਪਲੀਕੇਸ਼ਨ ਹੁੰਦੀਆਂ ਨੇ ਮੌਤਾਂ ਜ਼ਿਆਦਾ ਹੁੰਦੀਆਂ ਨੇ ਲੇਕਿਨ ਪਹਿਲੇ ਦੀ ਨਿਸਬਤ ਹੁਣ ਐਂਟੀਬਾਇਓਟਿਕਸ ਜਿਹੜੀਆਂ ਨੇ ਉਹ ਜ਼ਿਆਦਾ ਮਾਰਕੀਟ 'ਚ ਆ ਗਈਆਂ ਨੇ ਉਹ ਉਹਨਾਂ ਖਤਰਾ ਨਹੀਂ ਰਿਹਾ ਲੇਕਿਨ ਉਹਦੇ ਬਾਵਜੂਦ ਮੇਰੀ ਇਹ ਗੁਜ਼ਾਰਿਸ਼ ਹੋਏਗੀ ਸਾਰੇ ਆਪਣੇ ਭੈਣਾਂ ਭਾਈਆਂ ਦੇ ਅੱਗੇ ਕਿ ਅਸੀਂ ਆਪਣੇ ਘਰ ਨੂੰ ਆਪਣੇ ਗਿਰਦੋ ਨਵਾਹ ਨੂੰ ਇਸ ਹੱਦ ਤੱਕ ਸਾਫ਼ ਰੱਖੀਏ ਕਿ ਤਾਊਨ ਸਮੇਤ
ਕਿਸੇ ਵੀ ਬਿਮਾਰੀ ਦੀ ਵਬਾਹ ਬਣਦੀ ਜਿਹੜੀ ਸੂਰਤ ਹੈ ਉਹ ਖਤਰਾ ਨਾ ਰਹੇ। ਯਾਨੀ ਇਸ ਤਰ੍ਹਾਂ ਜਿਹੜੀ ਸਫਾਈ ਹੋਈ ਨਾ ਜੀ ਉਹ ਮੁਹਾਵਰਾ ਸਹੀ ਹੋ ਗਿਆ ਕਿ 12 ਵਰਿਆਂ ਬਾਅਦ ਰੂੜੀ ਦੀ ਵੀ ਸੁਣੀ ਜਾਂਦੀ ਸੁਣੀ ਗਈ ਫਸਲਾਂ ਰੂੜੀ ਦੀ ਸੁਣੀ ਗਈ ਹੈ ਬਾਕਾਇਦਗੀ ਦੇ ਨਾਲ। ਡਾਕਟਰ ਸ਼ਹਿਰਯਾਰ ਸਾਹਿਬ ਔਰ ਰਾਨਕ ਰਾਮ ਰਬਾਨੀ ਸਾਹਿਬ ਇਹਨਾਂ ਨੇ ਦੋਨਾਂ ਨੇ ਕਿਹਾ ਕਿ ਸਾਨੂੰ ਕਿਸੇ ਕੰਪਨੀ ਦਾ ਮਹਿਮਾਨ ਨਾ ਬਣਾਉਣਾ ਕਿਉਂਕਿ ਅਸੀਂ ਆਵਾਮ ਨਾਸ ਦੀ ਇੱਕ ਇਤਲਾਹ ਵਾਸਤੇ ਇੱਕ ਗੱਲ ਕਰ ਰਹੇ ਹਾਂ ਸੋਚ ਵਿਚਾਰ ਦੀ। ਇਸ ਵਾਸਤੇ ਅਸੀਂ ਤੁਹਾਡੇ ਖਾਸ ਮਹਿਮਾਨ ਬਣ ਜਾਂਦੇ ਹਾਂ ਅਤੇ ਸਾਨੂੰ ਕੋਈ ਤੋਹਫ਼ਾ ਤੋਹਫ਼ਾ ਨਾ ਦੇਣ। ਮੈਂ ਕਿਹਾ ਅੱਛਾ ਜੀ ਠੀਕ ਹੈ, ਲੱਭੀ ਜੀਵ ਖੁਦਾ ਦੀ ਦਾ ਧੇਲੇ ਦੀ ਦਾ ਪਾ ਦੀ ਜੋ ਬਚ ਗਿਆ ਜੋ ਬਚ ਗਿਆ ਸੀ। ਬੜੀ ਮਿਹਰਬਾਨੀ ਜੀ ਡਾਕਟਰ ਸ਼ਹਿਰਯਾਰ ਸਾਹਿਬ ਰਾਨਕ ਰਾਮ ਰਬਾਨੀ ਸਾਹਿਬ ਤੁਹਾਡੀ ਜੀ ਇਜਾਜ਼ਤ ਨਾਲ ਜੀ ਜਾਣ ਤੋਂ ਪਹਿਲੇ ਇੱਕ ਗੁਜ਼ਾਰਿਸ਼ ਕਰਨਾ ਚਾਹਾਂਗਾ ਆਪਣੇ ਸਾਰੇ ਦੋਸਤਾਂ ਨੂੰ ਜੀ, ਚਾਹੇ ਉਹਨਾਂ ਦਾ ਤਲਕ ਜ਼ਿੰਦਗੀ ਦੇ ਕਿਸੇ ਸ਼ੋਬੇ ਨਾਲ ਹੈ, ਕਿ ਇਹ ਜ਼ਿੰਦਗੀ ਜਿਹੜੀ ਸਾਨੂੰ ਅੱਲਾਹ ਤਾਲਾ ਨੇ ਦਿੱਤੀ ਇਹਦਾ ਕੋਈ ਵਕਤ ਜਿਹੜਾ ਉਹ ਮੁਕਰਰ ਨਹੀਂ ਹੈ ਅਤੇ ਅਸੀਂ ਇਹਦੇ ਹਰ ਲਮ੍ਹੇ ਨੂੰ ਇੱਕ ਗਨੀਮਤ ਸਮਝ ਕੇ ਆਪਣੀ ਕੌਮ ਵਾਸਤੇ ਆਪਣੇ ਵਤਨ ਵਾਸਤੇ ਔਰ ਆਪਣੇ ਭੈਣਾਂ ਭਾਈਆਂ ਦੀ ਖਿਦਮਤ ਵਾਸਤੇ ਸਰਵ ਕਰੀਏ ਅਤੇ ਉਹਦਾ ਬਿਹਤਰੀਨ ਇਸਤੇਮਾਲ ਹੋਏਗਾ। ਜਨਾਬ ਤੁਹਾਡਾ ਦੋਨਾਂ ਮਹਿਮਾਨਾਂ ਦਾ ਬੜਾ ਸ਼ੁਕਰੀਆ, ਉਮੀਦ ਆ ਫਿਰ ਬੁਲਾਵਾਂਗੇ, ਫਿਰ ਵੀ ਆਓਗੇ ਇਨਸ਼ਾਅੱਲਾ ਤਾਲਾ ਜੀ। ਬੜੀ ਮਿਹਰਬਾਨੀ ਜੀ। ਭਾਵੇਂ ਕਿੰਨਾ ਤਗੜਾ ਹੋਵੇ ਧੱਬਾ, ਕੱਪੜਾ ਕਿੰਨਾ ਵੀ ਹੋਵੇ ਗੰਦਾ, ਜਦ ਘਰ 'ਚ ਆ ਜਾਏ ਗਾਏ ਆਖੋ ਮੈਲ ਨੂੰ ਬਾਏ ਬਾਏ, ਗਾਏ ਸੋਪ ਗਾਏ ਸੋਪ, ਅਦਰ ਕਾਰਪੋਰੇਸ਼ਨ ਪ੍ਰਾਈਵੇਟ ਲਿਮਿਟਡ ਫੈਸਲਾਬਾਦ ਗਾਏ ਸੋਪ। ਜਨਾਬ ਔਰ ਇਹਨਾਂ ਦੇ ਮਹਿਮਾਨ ਆ ਰਹੇ ਨੇ, ਦੇਖਿਆ ਭੁੱਖ ਲੱਥਦੀ, ਗਾਉਂਦੇ ਨੇ ਅਤੇ ਆਵਾਜ਼ ਸੁਣੇ ਬੰਦਾ ਰੱਜ ਨਹੀਂ ਆਉਂਦਾ। ਸ਼ਾਰਜਾ ਤੋਂ ਵੀ ਸੁਣਿਆ ਹੋਣਾ ਤੁਸੀਂ, ਮਗਰ ਐਸਰੇ ਬੜੇ ਮਸ਼ਹੂਰ ਨੇ ਪਰ ਪਹਿਲੇ ਦਿਨ ਇਸ ਪ੍ਰੋਗਰਾਮ ਦੀ ਤਫਸਤ ਨਾਲ ਪਹਿਲੀ ਦਫ਼ਾ ਆਏ ਸਨ ਕਿਉਂਕਿ ਨਵੇਂ ਆਰਟਿਸਟਾਂ ਦਾ ਪ੍ਰੋਗਰਾਮ ਹੈ। ਮੈਨੂੰ ਫਖਰ ਹੈ ਕਿ ਮੈਂ ਉਹਨਾਂ ਨੂੰ ਟੀ ਵੀ ਦੇ ਵਿੱਚ ਪਹਿਲੇ ਦਿਨ ਲੈ ਕੇ ਆਇਆ ਸਾਂ। ਤਸ਼ਰੀਫ ਲੈ ਰਹੀਆਂ ਨੇ ਜ਼ਰਕਾ ਔਰ ਜਨਾਬ ਸਾਡੇ ਗਾਇਸ਼ ਸੋਪ ਦੇ ਦੂਸਰੇ ਮਹਿਮਾਨ ਨੇ। ਬੱਚਿਆਂ ਦੇ ਥੀਏਟਰ ਵਾਸਤੇ ਉਹਨਾਂ ਨੇ ਬੜਾ ਕੰਮ ਕੀਤਾ, ਗਲੀ ਗਲੀ ਹਰ ਹਰ ਜਗ੍ਹਾ 'ਤੇ ਉਹ ਗਏ ਨੇ ਔਰ ਮੁਖਤਲਿਫ ਮੌਜੂ, ਸਿਗਰਟ ਛੱਡਣਾ, ਨਸ਼ੇ ਨਾ ਕਰਨਾ, ਸਿਹਤ ਔਰ ਸਫਾਈ ਦੇ ਮੌਜੂ 'ਤੇ ਡਰਾਮੇ ਕਰਦੇ ਨੇ। ਜਨਾਬ ਦੂਰ ਦੂਰ ਥਾਵਾਂ 'ਤੇ ਜਾ ਕੇ ਹਕੂਮਤ ਪਾਕਿਸਤਾਨ ਵੱਲੋਂ ਤਮਗਾ ਉਸਨੇ ਕਾਰਕਰਦਗੀ ਮਿਲਿਆ, ਹਿਦਾਇਤਕਾਰੀ ਅਦਾਕਾਰੀ ਦੇ ਵਿੱਚ ਜਮੀਲ ਬਿਸਮਿਲ। ਜਮੀਲ ਸਾਹਿਬ ਕੀ ਹਾਲ ਜਨਾਬ? ਸ਼ੁਕਰ ਅਲਹਮਦੁਲਿਲਾ ਜਨਾਬ ਠੀਕ ਜੀ। ਮੈਂ ਦੱਸ ਰਿਹਾ ਸਾਂ ਕਿ ਤੁਸੀਂ ਬੱਚਿਆਂ ਦੇ ਥੀਏਟਰ ਵਾਸਤੇ ਕੰਮ ਕੀਤਾ, ਮੈਂ ਦੱਸ ਰਿਹਾ ਸਾਂ ਕਿ ਤੁਸੀਂ ਮੁਖਤਲਿਫ ਮੌਜੂਆਤ 'ਤੇ ਨਸ਼ਿਆਂ ਦੇ ਖਿਲਾਫ ਡਰਾਮੇ ਤੁਸੀਂ ਬਣਾਉਂਦੇ ਹੋ, ਅਤੇ ਕਿੰਨਾ ਲੁਤਫ ਆਉਂਦਾ ਲੋਕਾਂ ਦੇ ਕੋਲ ਜਾ ਕੇ ਡਰਾਮੇ ਕਰਨ ਦਾ? ਜੀ ਬਹੁਤ ਹੀ ਲੁਤਫ ਆਉਂਦਾ ਜੀ, ਅੱਲਾਹ ਕਰੇ ਕਿ ਇਹ ਇਸ ਤਰ੍ਹਾਂ ਸਾਹਮਣੇ ਬੈਠੇ ਰਹਿਣ, ਅਸੀਂ ਕੰਮ ਕਰਦੇ ਰਹੀਏ ਔਰ 30-35 ਸਾਲ ਤਾਂ ਹੋ ਗਏ ਨੇ ਔਰ ਇਨਸ਼ਾਅੱਲਾ ਤਾਲਾ ਇੰਨਾ ਹੀ ਅਰਸਾ ਬਲਕਿ ਇਸ ਤੋਂ ਵੀ ਜ਼ਿਆਦਾ ਅਰਸਾ ਕੰਮ ਕਰਦੇ ਰਹਾਂਗੇ ਇੱਕ ਦੂਸਰੇ ਨਾਲ, ਇੱਕ ਦੂਸਰੇ ਨੂੰ ਦੇਖਦੇ ਰਹਾਂਗੇ। ਜਮੀਲ ਸਾਹਿਬ, ਬੱਚਿਆਂ ਦਾ ਥੀਏਟਰ ਜਿਹੜਾ ਤੁਸੀਂ ਕਰਦੇ ਹੋ ਜੀ, ਤੁਹਾਡਾ ਖਿਆਲ ਹੈ ਕਿ ਬੱਚਾ ਵੱਡਿਆਂ ਨਾਲੋਂ ਜ਼ਿਆਦਾ ਅੱਛਾ ਅਦਾਕਾਰ ਹੈ? ਬੱਚਾ ਬਹੁਤ ਮੁਸ਼ਕਿਲ ਅਦਾਕਾਰ ਹੁੰਦਾ ਜੀ, ਕਿਉਂਕਿ ਬੱਚੇ ਨਾਲ ਐਕਟਿੰਗ ਕਰਨੀ ਇਤਨੀ ਕੁ ਮੁਸ਼ਕਿਲ ਕੰਮ ਹੈ ਕਿ ਉਹਨੇ ਨੇਚਰ ਵੀ ਨਾ ਕੰਮ ਕਰਨਾ ਹੈ, ਉਹਨੇ ਕੋਈ ਐਕਟਿੰਗ ਸ਼ੈਕਟਿੰਗ ਨਹੀਂ ਵਿੱਚ ਪਾਉਣੀ, ਉਹ ਸਿੱਧਾ ਜਿਹਾ ਇੱਕ ਬੱਚਾ ਹੁੰਦਾ, ਸਿੱਧਾ ਉਹਦਾ ਜ਼ਿਹਨ ਹੁੰਦਾ ਔਰ ਬੱਚੇ ਨਾਲ ਜਿਹੜਾ ਐਕਟਿੰਗ ਕਰਦੇ ਨਾ ਉਹ ਬਹੁਤ ਵੱਡਾ ਐਕਟਰ ਹੁੰਦਾ ਜਿਹੜਾ ਬੱਚੇ ਨਾਲ ਐਕਟਿੰਗ ਕਰ ਜਾਏ। ਬੱਚਾ ਬਹੁਤ ਹੀ, ਕਿਉਂਕਿ ਉਹਦੇ ਜ਼ਿਹਨ 'ਤੇ ਕੋਈ ਕੰਪਲੈਕਸ ਨਹੀਂ ਹੁੰਦਾ, ਉਹਨੂੰ ਜਿਸ ਤਰ੍ਹਾਂ ਤੁਸੀਂ ਮੋਲਡ ਕਰਨਾ ਚਾਹੋ ਉਸੇ ਤਰ੍ਹਾਂ ਹੀ ਮੋਲਡ ਹੋ ਜਾਂਦਾ ਔਰ ਮੈਨੂੰ ਤਾਂ ਬੜਾ ਹੀ ਮਜ਼ਾ ਆਉਂਦਾ ਇਹਨਾਂ ਨਾਲ ਕੰਮ ਕਰਦੇ ਹਾਂ। ਬਾਜ਼ੂਕਾਤ ਅਤੇ ਬਾਕੀ ਕਹਿੰਦੇ ਜਿਹੜੇ ਕਹਿੰਦੇ ਨੇ ਭੱਟੀ ਸਾਹਿਬ ਕਿ ਗੋਡ ਗਿਫਟ ਔਰ ਟੈਲੈਂਟ, ਬੱਚਿਆਂ 'ਚ ਐਸਾ ਐਸਾ ਟੈਲੈਂਟ ਮੈਂ ਦੇਖਿਆ ਜੀ ਕਿ ਮੈਂ ਹੈਰਾਨ ਰਹਿ ਜਾਂਦਾ ਕਿ ਹਾਲਾਂਕਿ ਜ਼ਰਾ ਬੱਚੇ ਘਬਰਾਉਂਦੇ ਨੇ, ਜ਼ਰਾ ਪਹਿਲੀ ਵਾਰ ਦੇਖਦੇ ਨੇ ਕਿ ਜਮੀਲ ਬਿਸਮਿਲ ਉਹ ਦੇਖਦੇ ਨੇ ਟੀਵੀ 'ਤੇ, ਕਿ ਲੇਕਿਨ ਇਤਨੀ ਅੱਛੀ ਅੱਛੇ ਟੈਲੈਂਟ ਹੈ ਬੱਚਿਆਂ 'ਚ ਔਰ ਇਹੋ ਨਹੀਂ ਕਿ ਐਕਟਿੰਗ 'ਚ, ਲਿਖਣ 'ਚ, ਐਕਟਿੰਗ ਕਰਨ 'ਚ, ਲਿਖਾਰੀ ਬੜੇ ਅੱਛੇ ਅੱਛੇ ਬੱਚੇ ਨੇ ਜੀ ਹਾਂ ਔਰ ਬੜਾ ਬੜਾ ਅੱਛਾ ਜ਼ਿਹਨ ਪਿਆ ਜ਼ਿਹਨ ਪਿਆ। ਅੱਛਾ ਤੁਸੀਂ ਦੱਸੋ ਕਿ ਤੁਸੀਂ ਹਦਾਇਤਕਾਰ ਅਤੇ ਬੜੇ ਸੰਜੀਦਾ ਅਦਾਕਾਰੀ ਕਿਸੇ ਕਿਸੇ ਨੇ ਤੁਸੀਂ ਜਿਹੜੀ ਨਾ ਉਹ ਬੜੀ ਹਸਾਨ ਲਈ ਕਰ ਜਾਂਦੇ, ਇਹ ਜ਼ਹਿਰਬਾਦ ਦੇ ਤੁਹਾਡਾ ਕਿਰਦਾਰ ਸੀ, ਛੋਟਾ ਜਿਹਾ ਸੀ ਔਰ ਬੜਾ ਖੂਬਸੂਰਤ ਸੀ, ਉਜਰੀਆਂ ਬਾਗਾਂ ਦੇ ਗੱਲ ਰਾਖੇ ਅਤੇ ਉਹਦੇ ਜਿਸ ਤਰ੍ਹਾਂ ਕੋਰਸ ਹੁੰਦਾ ਨਾ ਜੀ ਜੀ, ਕਿਸੇ ਡਰਾਮੇ ਦਾ ਜਿਹੜਾ ਚੱਲ ਰਿਹਾ ਉਹ ਚੱਲਦਾ ਸੀ, ਇੱਕ ਫਿਲਮ 'ਚ ਤੁਹਾਨੂੰ ਮੈਂ ਦੇਖਿਆ ਸੀ ਤੁਸੀਂ ਅਸਲਾ ਬਣਾਉਣ ਦੀ ਇੱਕ ਬਣਾਈ ਸੀ ਫੈਕਟਰੀ ਜਿਹੀ, ਤੁਸੀਂ ਘੱਟ ਤੁਹਾਨੂੰ ਨਜ਼ਰ ਆ ਤੇ ਤੁਰੇ ਜਾ ਰਹੇ ਤੇ ਅੱਗੇ ਭੱਠੀ ਹੁੰਦੀ, ਹਾਂਜੀ, ਤੇ ਕਿਸੇ ਨੇ ਤੁਹਾਨੂੰ ਡੱਕਿਆ ਜੀ ਦੇਖਣਾ ਅੱਗੇ ਭੱਠੀ, ਤੁਸੀਂ ਕਿਹਾ ਅੱਛਾ ਜੀ ਭੱਟੀ ਸਾਹਿਬ ਕੀ ਹਾਲ ਹੈ, ਇਹ ਤੁਸੀਂ ਕਿਹਨੂੰ ਕਿਹਾ ਸੀ?
ਤੁਹਾਨੂੰ ਕਿਹਾ ਸੀ ਤੁਸੀਂ ਯਾਨੀ ਬਿਲਕੁਲ ਮਤਲਬ ਹੈ ਭੱਠੀ ਜੀ ਪਾਤਾ ਤੁਸੀਂ ਅੱਛਾ ਦਰਕਾ ਬੈਠੀਆਂ ਨੇ ਇਹ ਗਾਣਾ ਗਾਉਂਦੀਆਂ ਨੇ ਅੱਛਾ ਤੁਹਾਡਾ ਖਿਆਲ ਇਹਨਾਂ ਤੋਂ ਐਕਟਿੰਗ ਕਰਾਈ ਜਾ ਸਕਦੀ ਹੈ ਕਿਉਂ ਨਹੀਂ ਜੀ ਇਹ ਵੀ ਮੇਰਾ ਖਿਆਲ ਹੈ ਕਿ ਇਹ ਲਿੰਕ ਹੀ ਹੈ ਚੋਰੀ ਦਾਮਨ ਦਾ ਹੀ ਸਾਥ ਹੈ ਕੋਈ ਜ਼ਿਆਦਾ ਫਰਕ ਨਹੀਂ ਹੈਗਾ ਨਹੀਂ ਮਤਲਬ ਬੰਦਾ ਕੋਈ ਕੰਮ ਨਾ ਕਰਨਾ ਚਾਹੀਏ ਉਹਨੂੰ ਕੰਮ ਘੱਟ ਆਉਂਦਾ ਹੋਵੇ ਤੁਸੀਂ ਉਹਨੂੰ ਡਾਇਰੈਕਟਰ ਦੀ ਹੈਸੀਅਤ ਨਾਲ ਕੰਮ ਕਰਾ ਲਓ ਜੀ ਬਿਲਕੁਲ ਇਨਸ਼ਾਅੱਲਾ ਕਿਉਂਕਿ ਪਹਿਲਾਂ ਆਉਣ ਵਾਲਾ ਹਮੇਸ਼ਾ ਹੀ ਨਵਾਂ ਹੁੰਦਾ ਅਤੇ ਉਹਨੂੰ ਜਿਸ ਲਈ ਉਹ ਆਉਂਦਾ ਸਟੇਜ 'ਤੇ ਜ਼ਰਾ ਕੰਮ ਕਰਦਾ ਔਰ ਅੱਛਾ ਡਾਇਰੈਕਟਰ ਉਹਨੂੰ ਮਿਲ ਜਾਏ ਤਾਂ ਉਹ ਤਾਂ ਟੈਲੈਂਟ ਬਾਹਰ ਆ ਜਾਂਦਾ ਅੱਛਾ ਜੀ ਦਰਕਾ ਜੀ ਤੁਸੀਂ ਇਹ ਦੱਸੋ ਗੁਰੂ ਕਾਲਿਕ ਦੇ ਜੀ ਕੱਪੜਿਆਂ ਦਾ ਕਿੰਨਾ ਹਿੱਸਾ ਹੈ ਟੈਲੀਵਿਜ਼ਨ ਜ਼ਾਹਿਰ ਹੈ ਜੀ ਸ਼ੋ ਬਿਜ਼ਨਸ ਹੈ ਜੀ ਸਕਰੀਨ 'ਤੇ ਬੰਦਾ ਨਜ਼ਰ ਵੀ ਆਉਂਦਾ ਗਾਣ ਦੇ ਨਾਲ ਨਾਲ ਜ਼ਾਹਿਰ ਹੈ ਗਾਣਾ ਅੱਛਾ ਹੋਏਗਾ ਕੱਪੜੇ ਅੱਛੇ ਹੋਣਗੇ ਤਾਂ ਦੇਖਣਾ ਵੀ ਅੱਛਾ ਲੱਗੇਗਾ ਸੁਣਨਾ ਵੀ ਅੱਛਾ ਲੱਗੇਗਾ ਦਰਸਤ ਤੇ ਉਤੋਂ ਤਿੰਨ ਤਿੰਨ ਮੰਦਲਾ ਫਰਾਕ ਵੀ ਆ ਗਏ ਨੇ ਅੱਜ ਕੱਲ ਹਾਂਜੀ ਉਹ ਬਦਲ ਪਤਾ ਨਹੀਂ ਲੱਗਦਾ ਉਹ ਜਿਹੜੇ ਗੋਲ ਫਰਾਕ ਬਣਦੇ ਸਨ ਉਹ ਏ ਲਾਈਨ ਬਣਨ ਲੱਗੇ ਫਿਰ ਉਹ ਕਈ ਕਈ ਨੁਕਰਾਂ ਹੁੰਦੀਆਂ ਬਣਦੀਆਂ ਬੰਦੇ ਨੂੰ ਸਮਝ ਨਹੀਂ ਲੱਗਦੀ ਗਾਣਾ ਲੰਘ ਜਾਂਦਾ ਬੰਦਾ ਸੋਚਦਾ ਰਹਿੰਦਾ ਹੈ ਕਿਹੜੇ ਮੁਲਕ ਦਾ ਫੈਸ਼ਨ ਇਹ ਮੈਂ ਗੱਲ ਪੁੱਛਣਾ ਚਾਹ ਰਿਹਾ ਸਾਂ ਜੀ ਕਿ ਸਿੰਗਰ ਜਦੋਂ ਗਾਉਂਦਾ ਅਤੇ ਮਿਸਾਲ ਦੇ ਤੌਰ 'ਤੇ ਉਹਦਾ ਹੱਥ ਜਿਹੜਾ ਨਾ ਇੰਜ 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 ਹੁੰਦਾ ਰਹਿੰਦਾ ਨਾਲ ਨਾਲ ਬੀਟ ਦਾ ਤਾਲੁਕ ਇਹਦੇ ਨਾਲ ਹੈ ਜਾਂ ਕਿ ਮਿਸਾਲ ਦੇ ਤੌਰ 'ਤੇ ਤੁਹਾਡੀ ਕੋਈ ਆਦਤ ਹੁੰਦੀ ਹੈ ਜਾਂ ਤੁਹਾਡਾ ਹੱਥ ਬੰਨ ਦਿੱਤਾ ਜਾਵੇ ਤਾਂ ਗਾ ਸਕਦੇ ਹੋ ਨਹੀਂ ਜੀ ਇਹ ਕੋਈ ਜ਼ਰੂਰੀ ਨਹੀਂ ਹੁੰਦਾ ਕਿ ਹੱਥ ਦੇ ਨਾਲ ਹੀ ਗਾਣਾ ਤੁਸੀਂ ਗਲੇ ਨਾਲ ਹੁੰਦਾ ਹੱਥ ਨਾਲ ਨਹੀਂ ਗਾਣਾ ਇਸੇ ਕਰਕੇ ਪੁੱਛਿਆ ਨਾ ਮੈਂ ਲੇਕਿਨ ਲੇਕਿਨ ਤਕਰੀਰ ਵਿੱਚ ਵੀ ਗੱਲ ਕਰ ਦੇਵੇ ਹੁਣ ਮੇਰੇ ਹੱਥ ਹਿੱਲ ਰਹੇ ਨੇ ਹੁਣ ਮੇਰੇ ਹੱਥ ਬੰਨ ਵੀ ਦਿਓਗੇ ਮੈਂ ਬਕਵਾਸ ਕਰਨ ਤੋਂ ਬਾਅਦ ਨਹੀਂ ਹੋਵਾਂਗਾ ਕੀ ਸੁਣਾ ਰਹੇ ਮੈਂ ਅੱਜ ਤੁਹਾਨੂੰ ਇੱਕ ਜੀ ਪੰਜਾਬੀ ਗੀਤ ਸੁਣਾ ਰਹੀ ਸਹੇਲੀਓ ਮਾਦ ਸੁਹਾਨੀ ਸਹੇਲੀਓ ਓ ਮਾਦ ਸੁਹਾ ਮੇਰਾ ਢੋਲਣ ਟੁਰੇ ਆਦ ਪੈਰੀ ਨੀ ਸਹਿ ਕਲੜ ਸੁਹਾਨੀ ਸਹੇਲੀਓ ਓ ਮਾਦ ਸੁਹਾਨੀ ਸਹੇਲੀਓ ਓ ਮਾਦ ਸੁਹਾ ਅੱਖਾਂ ਲੜ ਗਈਆਂ ਤਕਦੀਰੀ ਨੀ ਇਹੋ ਗੱਲ ਦੱਸੋ ਹਾਨੀ ਸਹੇਲੀਓ ਓ ਮਾਂ ਦੱਸੋ ਹਾਨੀ ਸਹੇਲੀਓ ਓ ਮਾਂ ਦੱਸੋ ਪੜਦੀਆਂ ਬਿਸਮਿਲਾ ਮੇਰੇ ਬੋਝ ਵਿੱਚ ਮਖਾਣੇ ਓ ਮੇਰੇ ਬੋਝ ਵਿੱਚ ਮਖਾਣੇ ਓ ਮੇਰੇ ਬੋਝ ਵਿੱਚ ਮਖਾਣੇ ਸ਼ਾਲਾ ਜਿਵੇਂ ਤੇ ਜਵਾਨੀਆਂ ਮਾਣਨੀ ਇਹੋ ਗੱਲ ਦੱਸੋ ਹਾਂ ਸਹੇਲੀਓ ਓ ਮਾਂ ਦੱਸੋ ਹਾਂ ਸੋਹਾ
तेरा सांवला रंग माया, तेरा सांवला रंग माया, मेरे बोझ दे बिछाना, ओ मेरे बोझ दे बिछाना, ओ मेरे बोझ दे बिछाना, शाला बने शगना गाय सोब दे मेहमान, थोड़ा थोड़ा कैश ते हल्के हल्के इनाम दोवां दा बहुत। वॉक गैस वाले कहंदे ने जिथे कुदरती गैस मौजूद नहीं उथे वॉक गैस दा सिलेंडर इंतहाई घट कीमत फौरी दस्तियाब है, ना कनैक्शन लैण दा इंतजार, ना अखराजात ज्यादा। कुदरती गैस दा वाहिद निमल बदल वॉक गैस, हर लम्हा हर वक्त जिन्नी मकदार चाहो दस्तियाब है। नवा तोहफा वॉक गैस, ना लकड़ा का धूआ, ना पाथिया की खो खो, वॉक गैस। और वॉक गैस के मेहमान जनाब तशरीफ लिया रहे हैं, शहरी की शिकायत है, सियालकोट आए ने मलक अशफाक अमर। दूसरे भी शायर ने सदीक सबर कादरी, दिवाना कुछ चौंधी चौंधी नजम कोई चौंधी चौंधी लिखी है पटोला उनवान उहदा। अच्छा, मैं ते है वहां एक पटोला नहीं जिस दे विच कोई ओला, खेड दा एक हिस्सा वा ते बड़ा ही पुराना किस्सा वा। वाह, जिधर मोड़दे ने उधर मुड़ जाना, नहीं भागां दे विच अड़ जाना, मैनू नाल प्रीत बनांदे ने फिर तारिया नाल सजांदे ने, जिधर रखदे ने उत्थे रहना मैं, फिर मुंह तो कुछ नहीं कहना मैं हथ तुहाडे विच आया, तुसां गुड़ी गुड़े गल पाया, मैनू वेखो चाहे उछाल के, अड़ियो रखियो जे अमर संभाल के। बाजी वाह। सदीक सबर कादर साहब कितों तशरीफ ले आए हो? मैं बुआनपुर जनाब आया। अच्छा जी, बुआनपुर। मैं राशिद बनाज शहीद निशान हैदर दे हजूर कुछ नजराना। बाजी वाह, बिस्मिल्लाह जी। अर्ज कीता के दे के जान इस्लाम दे लई, राशिद केडा सोहना शहादत दा जाम पाया है, बेवफा गुद्दार नू खत्म करके वफादारा विच आला मुकाम पाया है, ते सुन के राशिद मनास दा कारनामा, सारी मिलत पे अज फिदा होवे, कौम सबक कुर्बानी दा लवे, जिस तो ऐसा अबद तक रुतबा दवाम पाया है, ते करमा वाली ओ मां जिस लाल जनिया, मुल्को मिलत दी आन ते मरन वाला, पाकिस्तान दियां मावां विच कसम रब दी उच्चा राशिद दी वालदा नाम पाया है। जनाब मलक अशफाक अमर साहब बड़ी मेहरबानी तशरीफ लाए, तुसी जनाब सदीक सबर कादरी साहब बड़ी नवाजिश ताली, वॉक गैस के मेहमान, छोटे छोटे तोहफे उन्होंने ले जाओ, थोड़े काम ना आने तो किसी महल च वंट देना जनाब, बहुत मेहरबानी, थोड़ा आना ही साडा इनाम है जी, बहुत अच्छा। कहते हैं जदों भी सेहत से तवानाई की गल होंदी है, गोल्डन बनस्पति हर थान से बाजी लै जाता है, म्यारी त्याला सब तो वधिया गोल्डन बनस्पति उन्हां लई जिहड़े चंगा खाना खाते हैं, सोने जिहा घी, कुंदन वर्गी सेहत, जिहड़ा भी खावे इहदा ही हो जावे, गोल्डन बनस्पति इस घर च हांडी पके, खुशबू सारे महल्ले च आवे, गोल्डन घी। जनाब मेहमान आ रहे ने मोहम्मद अली साहब, जनाब सिंगर ने गाना गाते ने मोहम्मद अली, तशरीफ ला रहे ने साडे मेहमान, व्याहां दी जान मुनीर हुसैन इमदाद हुसैन। ਭਾਈ ਮਨੀਰ ਹੁਸੈਨ ਜੀ, ਜਨਾਬੇ ਆਲੇ, ਅਸੀਂ ਆ ਜਿਹੜੇ ਲਾਹੌਰ ਵਾਲੇ ਪੰਡ ਆ ਸਮਨਾਬਾਦ ਵਾਲੇ ਜੀ, ਆ ਸਾਨੂੰ ਕਿੱਥੇ ਆਉਣਾ ਚਾਹੀਦਾ? ਵੱਡੇ ਟਰਾਲੇ ਥੱਲੇ ਕਾਦੇ ਲਈ ਤੁਸੀਂ ਬਚੋ ਨਾ ਭਈ, ਇਹ ਤਾਂ ਬਾਤ ਤੁਸੀਂ ਤੁਮ ਹਮਾਰੇ ਨਾ ਕਰੋ, ਆਹੋ ਜਦੋਂ ਸਾਡੀ ਕੋਠੀ ਦਾ ਪਤਾ ਲਿਆ ਹਾਂ, ਤੁਸੀਂ ਲਾਹੌਰ ਵਾਲੇ ਪੰਡ ਬੜੇ ਅਮੀਰ, ਤੁਸੀਂ ਕੋਠੀ ਕਿੱਥੇ ਪਵਾਈ ਹੈ? ਸਮਨਾਬਾਦ ਵੱਡੀ ਕੋਠੀ ਸਾਡੀ ਏ, ਉਹ ਹਰੇ ਰੰਗ ਦੀ ਆ, ਨੀਲੇ ਰੰਗ ਦੀ ਜਿਹਨੂੰ ਲੀਰ ਦੀ ਕੁੰਡੀ ਵੱਜੀ। ਸ਼ਾਬਾਸ਼ੇ, ਅੱਗੇ ਲਬਨਾਨ ਵਿੱਚ ਬੜੀ ਜੰਗ ਲੱਗੀ, ਪਾਕਿਸਤਾਨ ਨੇ ਡਾਕਟਰ ਕੱਲੇ, ਸਾਡੇ ਮੁਲਕ ਨੇ ਬੜੀ ਇਮਦਾਦ ਕੀਤੀ, ਇਹਨਾਂ ਦਵਾਈਆਂ ਕੱਲੀਆਂ, ਖੂਨ ਬੜਾ ਕੱਲਿਆ ਸਾਨੇ, ਅੱਧਾ ਖੂਨ ਲਬਨਾਨ ਵਾਲਿਆਂ ਰੱਖਿਆ ਤੇ ਅੱਧਾ ਰਿਸਰਚ ਕਰਨ ਲਈ ਵਾਪਸ ਕਰ ਦਿੱਤਾ। ਪਾਕਿਸਤਾਨ ਦਾ ਖੂਨ ਪਰਤਾਇਆ ਕਿਉਂ ਸਾਨੇ? ਕਹਿਣ ਲੱਗੇ ਨਹੀਂ ਚਾਹੀਦਾ ਇਹ ਖੂਨ। ਉਹ ਕਿਉਂ? ਜਿਹੜੇ ਬੰਦੇ ਨੂੰ ਲੱਗਾ ਰਿਸ਼ਵਤ ਲੈਣ ਦਾ। ਖੂਨ ਕਿਹੜੇ ਮਹਿਕਮੇ ਦਾ ਸੀ? ਵਾਪਟਾ ਵਾਲਿਆਂ ਦਾ।
ਘਰੋਂ ਮੀਟਰ ਚੈੱਕ ਕਰਨ ਆਉਂਦੇ ਨੇ ਜਾਂਦੀ ਯਾਰੀ ਬਲਬ ਲਾ ਲੈਂਦੇ ਨੇ ਸ਼ਾਬਾਸ਼ ਉਹਤੋਂ ਬਾਅਦ ਅੱਲਾਹ ਤਾਲਾ ਨੇ ਕੁਰਾਨ ਮਜੀਦ ਇਰਸ਼ਾਦ ਫਰਮਾਇਆ ਜੀ ਰੋਜ਼ ਮਾਸ਼ਰ ਨੂੰ ਮੈਂ ਹਰਕ ਨੂੰ ਬਖਸ਼ ਲੈਣਾ ਬਖਸ਼ ਲਾਂ ਤੇ ਮੈਂ ਚੋਰ ਨੂੰ ਬਖਸ਼ ਲਾਂ ਅਮਰੀਕਾ ਵੀ ਬਖਸ਼ਿਆ ਜਾਣਾ ਲੰਡਨ ਵੀ ਬਖਸ਼ਿਆ ਜਾਣਾ ਤੇ ਕਿਹੜੀ ਚੀਜ਼ ਨਹੀਂ ਬਖਸ਼ੀ ਜਾਣੀ ਦੁਨੀਆ ਦੇ ਉੱਤੇ ਇੱਕੋ ਹੀ ਮੁਲਕ ਹੈ ਜਿਹਨੇ ਨਹੀਂ ਬਖਸ਼ਿਆ ਜਾਣਾ ਉਹ ਕਿਹੜਾ ਮੁਲਕ ਹੈ ਆ ਹਿੰਦੁਸਤਾਨ ਕਾਹਦੇ ਤੋਂ ਕਸ਼ਮੀਰੀਆਂ ਦੇ ਜ਼ੁਲਮ ਬੜਾ ਕਰਦਾ ਤੇ ਸ਼ਾਬਾਸ਼ ਅੱਲਾ ਇਹਨਾਂ ਦੀ ਅੰਦਾਜ਼ ਕਰ ਨਹੀਂ ਚੱਲੀ ਹੈ ਰੱਬ ਨੇ ਇਹਨਾਂ ਨੂੰ ਸਜ਼ਾ ਦਿੱਤੀ ਹੈ ਤੇ ਚੂਹਿਆਂ ਦੀ ਡਿਊਟੀ ਲਾ ਦਿੱਤੀ ਹੈ ਇੱਕ ਅਬਰਾ ਹੁੰਦਾ ਸੀ ਅਰਬ ਦੇ ਵਿੱਚ ਉਹਦੇ ਖਾਨੇ ਕਾਬੇ ਦੇ ਬਾਰੇ ਚ ਦਿਲ ਦੇ ਵਿੱਚ ਖਿਆਲ ਆਉਂਦਾ ਮੈਂ ਢਾ ਦਿਆਂ ਬਿਲਕੁਲ ਸਹੀ ਹੈ ਅੱਲਾਹ ਤਾਲਾ ਨੇ ਅਬਾਬੀਲਾਂ ਦੀ ਡਿਊਟੀ ਲਾ ਦਿੱਤੀ ਸੀ ਬਿਲਕੁਲ ਸਹੀ ਹੈ ਉਹਦੇ ਤੇ ਕੈਂਕਰਾਂ ਬਰਸਾਈਆਂ ਹਨ ਬਿਲਕੁਲ ਸਹੀ ਹੈ ਇੰਡੀਆ ਮੁਸਲਮਾਨਾਂ ਨੂੰ ਮਾਰਨ ਡਿਆ ਮੁਸਲਮਾਨਾਂ ਦਾ ਦੁਸ਼ਮਣ ਹੈ ਬਿਲਕੁਲ ਉਹ ਚੂਹਿਆਂ ਦੀ ਡਿਊਟੀ ਰੱਬ ਲਾਤੀ ਇਹਨਾਂ ਨੂੰ ਤਾਉਂ ਨਾ ਹੋ ਜਾਏ ਅੱਛਾ ਜੀ ਮੁਹੰਮਦ ਅਲੀ ਸਾਹਿਬ ਤੁਸੀਂ ਗਾਣਾ ਗਾਉਂਦੇ ਹੋ ਜੀ ਕਿਹਦੇ ਕੋਲ ਸਿੱਖਿਆ ਜੀ ਤਾਲਿਬ ਹੁਸੈਨ ਸਾਹਿਬ ਸੇ ਦੋ ਟੀਮਾਂ ਜਨਾਬ ਹਾਲ ਵਿੱਚ ਮੌਜੂਦ ਨੇ ਕਿੱਥੋਂ ਆਏ ਹੋ ਜ਼ਿਮੀਦਾਰਾ ਕਾਲਜ ਗੁਜਰਾਤ ਜ਼ਿਮੀਦਾਰਾ ਕਾਲਜ ਗੁਜਰਾਤ ਜਨਾਬ ਚੌਰੀ ਫਜ਼ਲ ਹੁਸੈਨ ਸਾਹਿਬ ਰਿਟਾਇਰ ਹੋ ਗਏ ਤੇ ਤੁਸੀਂ ਕਿੱਥੋਂ ਆਏ ਹੋ ਆਈ ਡੀ ਜੰਜੂਆ ਕਾਲਜ ਲਾਲਾ ਮੂਸਾ ਲਾਲਾ ਮੂਸਾ ਜਨਾਬ ਇਹਦੀ ਇਹ ਦੱਸੋ ਜਨਾਬ ਦੋ ਦੋ ਨੰਬਰ ਦਾ ਸਵਾਲ ਹੈ ਡਾਇਰੈਕਟ ਜਵਾਬ ਦਿਓਗੇ ਤੇ ਫੌਰੀ ਤੌਰ ਦੇ ਉੱਤੇ ਆਰਾਮ ਨਹੀਂ ਤੇ ਪਰਲੇ ਪਾਸੇ ਇੱਕ ਨੰਬਰ ਜਨਾਬ ਮਸ਼ਹੂਰ ਬਾਕਸਰ ਮੁਹੰਮਦ ਅਲੀ ਨੇ ਬਾਕਸਿੰਗ ਦੀ ਹੈਵੀ ਵੇਟ ਚੈਂਪੀਅਨਸ਼ਿਪ ਪਹਿਲੀ ਦਫ਼ਾ ਕਦੋਂ ਜਿੱਤੀ 5 ਮਈ 1965 5 ਮਈ 1965 ਦੋ ਨੰਬਰ ਜੀ ਬ੍ਰਿਟਿਸ਼ ਓਪਨ ਸਕੁਆਸ਼ ਚੈਂਪੀਅਨਸ਼ਿਪ ਜਿੱਤਣ ਵਾਲੇ ਪਹਿਲੇ ਪਾਕਿਸਤਾਨੀ ਖਿਡਾਰੀ ਦਾ ਨਾਂ ਦੱਸੋ ਹਾਸ਼ਿਮ ਖਾਨ ਜੀ ਦੀ ਅੱਗੋਂ ਨਸਲ ਚੱਲ ਰਹੀ ਜਨਾਬ ਜਨਾਬ ਪਾਕਿਸਤਾਨ ਦੇ ਕਿਹੜੇ ਕ੍ਰਿਕਟ ਦੇ ਖਿਡਾਰੀ ਨੂੰ ਓਵਲ ਦਾ ਹੀਰੋ ਆਉਂਦੇ ਨੇ ਫਜ਼ਲ ਮਹਿਮੂਦ ਫਜ਼ਲ ਮਹਿਮੂਦ ਜੀ ਦੋ ਨੰਬਰ ਜਨਾਬ ਦੁਨੀਆ ਦਾ ਸਭ ਤੋਂ ਗਹਿਰਾ ਸਮੁੰਦਰ ਕਿਹੜਾ ਹੈ ਬਹਿਰੁਲ ਕਾਹਿਲ ਬਹਿਰੁਲ ਕਾਹਿਲ ਤੁਹਾਡੇ ਘਰ 'ਚ ਵੀ ਕੋਈ ਹੈ ਬੰਦਾ ਜਿਹੜਾ ਕੰਮ ਨਾ ਕਰੇ ਬਿਲਕੁਲ ਉਹਨੂੰ ਕੋ ਦਹੀਂ ਲਿਆ ਦੋ ਨਾ ਜਾਵੇ ਤੁਹਾਨੂੰ ਕਹੀਦਾ ਬਹਿਰੁਲ ਕਾਹਿਲ ਹੈ ਇਹ ਜਾਂਦਾ ਨਹੀਂ ਕਿਸੇ ਪਾਸੇ ਦੋ ਨੰਬਰ ਜਨਾਬ ਨਾਈਜੀਰੀਆ ਕਿਹੜੇ ਬਰੇ ਆਜ਼ਮ ਵਿੱਚ ਬਰੇ ਆਜ਼ਮ ਅਫਰੀਕਾ ਬਰੇ ਆਜ਼ਮ ਅਫਰੀਕਾ ਜਨਾਬ ਦੋ ਨੰਬਰ ਉਹ ਕਿਹੜੀ ਖੇਡ ਹੈ ਜਿਹਦੇ ਵਿੱਚ ਟੀਮ ਦੇ 6 ਖਿਡਾਰੀ ਤੇ ਮੁਸਤਕਿਲ ਹੁੰਦੇ ਨੇ ਤੇ 9 ਰਿਜ਼ਰਵ ਹੁੰਦੇ ਨੇ ਆਈਸ ਹਾਕੀ ਦੋ ਨੰਬਰ ਜਨਾਬ ਦਰਿਆ ਯਾਕੂਨ ਜਿਹਨੂੰ ਸਨਾ ਦਾ ਦਰਿਆ ਵੀ ਆਉਂਦੇ ਨੇ ਕਿਹੜੇ ਮੁਲਕ ਚ ਕੈਨੇਡਾ ਕੈਨੇਡਾ ਦੋ ਨੰਬਰ ਪਾਕਿਸਤਾਨ ਕੁੱਲ ਕਿੰਨੇ ਟੀਵੀ ਸਟੇਸ਼ਨ ਨੇ ਫਟਾਫਟ ਪੰਜ ਟੀਵੀ ਸਟੇਸ਼ਨ ਕੋਇਟਾ ਜਨਾਬ ਅਲੀ ਲੋਹਰਾ ਲਾਈ ਸ਼ਹਿਰ ਕਿਹੜੇ ਸੂਬੇ ਚ ਵਾਕਿਆ ਹੈ ਬਲੋਚਿਸਤਾਨ ਔਰ ਪੰਜਾਬੀ ਜ਼ਬਾਨ ਦੇ ਮਾਰੂਫ ਸ਼ਹਿਰ ਹਾਸ਼ਿਮ ਸ਼ਾਹ ਨੇ ਕਿਹੜੀ ਰੁਮਾਨੀ ਦਾਸਤਾਨ ਨੂੰ ਸ਼ੇਰਾਂ ਚ ਲਿਖਿਆ ਹੈ ਸੱਸੀ ਪੁੰਨੂ ਅੱਛਾ ਦੋ ਨੰਬਰ ਜਨਾਬ ਅਲੀ ਜਨਾਬ ਸਟੇਟ ਲਾਈਫ ਦਾ ਇਨਾਮ ਜਨਾਬ ਦੀ ਖਿਦਮਤ ਦੇ ਵਿੱਚ ਅੱਧਾ ਅੱਧਾ ਬਹੁਤ ਤਾਲੀਆਂ ਜਨਾਬ ਨੌਜਵਾਨ ਹੁਣ ਤੇ ਸਭ ਹੀ ਮੰਨਦੇ ਨੇ ਮਿਜ਼ੋਨਾ ਦੀ ਲਜ਼ਤ ਜਾਣਦੇ ਨੇ ਮਿਜ਼ੋਨਾ ਦੀ ਲਜ਼ਤ ਮਿਜ਼ੋਨਾ ਦਾ ਮਜ਼ਾ ਮਿਜ਼ੋਨਾ ਬਨਸਪਤੀ ਮਿਜ਼ੋਨਾ ਕੁਕਿੰਗ ਆਇਲ ਰਚਨਾ ਆਇਲ ਦੀ ਫਖਰੀਆ ਪੇਸ਼ਕਸ਼ ਮਿਜ਼ੋਨਾ ਬਨਸਪਤੀ ਤੇ ਮਿਜ਼ੋਨਾ ਕੁਕਿੰਗ ਆਇਲ ਭਾਵੇਂ ਤਲੋ ਪਕੌੜੇ ਭਾਵੇਂ ਫਰਾਈ ਕਰੋ ਮੱਛੀ ਸਭ ਤੋਂ ਅੱਛੀ ਮਿਜ਼ੋਨਾ ਤਸ਼ਰੀਫ ਲੈ ਰਹੇ ਨੇ ਮਿਜ਼ੋਨਾ ਦੇ ਮਹਿਮਾਨ ਜਨਾਬ ਸ਼ੌਕਤ ਹੁਸੈਨ ਔਰ ਦੀ ਬੇਗਮ ਸਾਹਿਬਾ ਔਰ ਜਨਾਬ ਆਸ਼ਿਕ ਹੁਸੈਨ ਔਰ ਦੀ ਬੇਗਮ ਸਾਹਿਬਾ ਆ ਗੋਟੇ ਛੋਟੇ ਤੇ ਆਏ ਨੇ ਜਿਵੇਂ ਕੱਲ ਹੀ ਵਿਆਹ ਹੋਇਆ ਹੈ ਕਦੋਂ ਹੋਇਆ ਜਨਾਬ 3 ਸਾਲ ਹੋ ਗਏ 3 ਸਾਲ ਹੋ ਗਏ ਇਹ ਗੋਟਾ ਚੱਲਣ ਡਿਆ ਨਾਲ ਨਾਲ ਤੁਸੀਂ ਨੇ ਵਿਆਹ ਤੇ ਕਫੂਮਨ ਵਾਲੀ ਟੋਪੀ ਪਾਈ ਸੀ ਉਹ ਵੀ ਪਾਉਂਦੇ ਪਾਈ ਸੀ ਨਹੀਂ ਰਹੀ ਅੱਛਾ ਇਹ ਦੱਸੋ ਕਿ ਲਾੜਾ ਨੱਕ ਕੇ ਰਵਾਲ ਕੇ ਰੱਖਦੇ ਨੇ ਬੋਟਿਕ ਬੋ ਆਉਂਦੀ ਮਤਲਬ ਹੈ ਕਿ ਐਵੇਂ ਹੀ ਗੇੜਾ ਜਾ ਟਾਂਗੇ ਦਵਾ ਕੇ ਕਹਿ ਕੇ ਲਾੜ ਇੰਨਾ ਹੀ ਇਸ ਤਰ੍ਹਾਂ ਕੀਤਾ ਅੱਛਾ ਜੀ ਤੁਹਾਡਾ ਜਨਾਬ ਕਦੋਂ ਆਪਣਾ ਇਹ ਹੋਇਆ 2.5 ਸਾਲ ਹੋ ਗਏ 2.5 ਸਾਲ ਹੋ ਗਏ ਨੇ ਤੇ ਝਗੜਾ ਕਿਹੜੀ ਗੱਲ ਤੇ ਹੁੰਦਾ
अजे तक नहीं होया जी, अजे तक नहीं होया। क्यों नहीं होया? मैं सऊदी आ हुंदा, मैं सऊदी आ हुंदा। हां कहंदे मैं सऊदी आ हुंदा, झगड़ा हुंदा कोई नहीं। बहुत अच्छा जी, वेरी गुड वेरी गुड। ते अपना इन्हां नूं भाभी नूं लगाए हो कभी नाल सऊदी आ? नहीं जी, नहीं अजे नहीं गए। पाकिस्तान दिखा रहे हैं जी, पाकिस्तान आप पूरा पाकिस्तान देख लैणे जी फिर जा। ते विदा नहीं आया जी इन्हां दा? नहीं, मैं खुद ही नहीं बुलाया इन्हां नूं। खुद नहीं बुलाया? अच्छा, एवें के कैसी चीज बेहतरीन पका सकते ने? अजे तक नहीं मैं समझ सकया। मतलब खा रहे हैं इन्हां दी डिशेस मगर समझ नहीं सकया कैसी चीज अच्छी पकाते ने। कहंदे ने सारी चीजें इन्नी अच्छी पकाते ने कि मैं समझ नहीं आई, या मतलब है कि टींडे पकाते ने तो कुकर का स्वाद आता है? ये हो सकता है ना जी? जी जी ठीक है ना जी। वजह फरमाया, वजह फरमाया या नहीं पकाना आता? मुर्गी बहुत चपकाई। वक्त अच्छा गुजरिया जी सऊदी? किसे ले कोई ईद चपरात कभी मिस भी हो जाती है? तकरीबन सब कुछ मिस होता। अच्छा, ते तुहानू मतलब वतन जरा उत्थे याद आंदा बहुत? फिर साथियों ने उत्थे छोटा जिहा पाकिस्तान बनाया होया? बिल्कुल बनाया मिलके जी। बहुत अच्छा जी। सऊदी अरब ते देखो जी मरकज भी है साडा, उत्थे उमरा करन जाईदा, हज करन जांदे ने नसीबा वाले, और सारा दोस्त मुल्क है जिंदी दुनिया तक सलामत रहे। ते तुसी जनाब अपना तुसी लाहौर च हो है जी, ते तुसी भी बाहर चले जाओ। जनाब इन देना दो डबे अपना जिनी जिनी देर रहने खान पकान। कहते ने अच्छी तरह महल साफ करके कपड़े च एक नवी चमक पैदा करता है। चंद वर्गी सफेदी लई ताड़ा इंतखाब कोहिनूर स्पेशल क्वालिटी। कोहिनूर जनाब कपड़े पछाने नहीं जाते कि उही मैले कपड़े जड़े एडे चिटे हो गए। कोहिनूर खताती करते हैं। छोटी जी थान तालुक है नज़ीर आमिर। और जनाब साढ़े मेहमान ने आर्टिस्ट ने पेंटर ने बड़िया काबिल तालबा ने फरा साहिबा। और मेहमान ने जनाब साढ़े रात मुख जाए राग ना मुके, उन्होंने कोल इन्नी मिठास है कि फिल्मी गाना गाण ते लगता है कि वो गजल सुना रहे। गुलाम अब्बास। मैंने किसा सरगोदा साहब जी। सरगोदियों आए हो जी? ते एकी बना के ले आए हो? देखो जी सरगोदा शेना दा शहर है, नाले बाहरों तुसी आए हो है जी, ते मैं क्या चलो बुला दिता। वाह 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 जी, शहीन बनाया जी, बहुत बहुत ऐसे अगे खिला ऐ जनाब। पाकिस्तान और ला इलाहा इल्लल्लाह मुहम्मद रसूल और किश्ती या अल्लाह पार लाई। आ सरू बनाया जी, बहुत अच्छे जी बहुत अच्छे। ऐ चन्न बनाया बिस्मिल्लाह। एक तो सिखिया भी जे कि आप ही करी जान रहे हो जी? मेरे उस्ताद ने खास शोभा है मेरा जी डिजाइनिंग एडवरटाइजिंग। डिजाइनिंग एडवरटाइजिंग यानी कि चीज जो तैयार होंगी है तो वह पहलों आके तो पुछते ने डिजाइनर कि जरा इसका नाम किमें लिखिए जी है ना जी, वह भी तुम डिजाइन करोगे जी। फिर वह समझे जी कि डब्बे के अगले पास की डिजाइन हो, पिछले पास की डिजाइन उस बाद बैठा आया नजर माई सरकटा हमारे दुश्मन नस्तूर और सकूटा को कबूला कर सका, हम तबाह हो जाए।
जाता, आप परेशान ना हो, सरकटा आपके दुश्मनों को नहीं छोड़ेगा। आमिर वजीर, अरे जी पटेल, मैंने वो अब तक आया क्यों नहीं है? उसने इतनी देर क्यों लगा दी? ਜਗ੍ਹਾ ਬਣਾਈ ਹੋਵੇ ਕਿ ਇਹ ਚੀਜ਼ ਹੈ, ਉਹੀ ਕੈਂਚੀ ਹੈ, ਇੱਕ ਗੱਤਾ ਜਿਹਾ ਬਣਿਆ, ਉਹਦੇ ਉੱਤੇ ਇੱਕ ਪਲਾਸਟਿਕ ਲਾਇਆ ਕੈਂਚੀ, ਜਿਹੜੀ ਬਾਕੀ ਜਗ੍ਹਾ ਉਹਦੇ ਉੱਤੇ ਉਹਨਾਂ ਨੇ ਉਹਦੇ ਮੁਤਾਲਿਕ ਕੁਛ ਲਿਖਿਆ ਜਾਂ ਉਹਦੇ ਬੈਕ ਦੇ ਉੱਤੇ ਲਿਖਿਆ, ਇਹ ਤੁਹਾਡਾ ਕੰਮ ਹੈ ਜੀ। ਔਰ ਐਡਵਰਟਾਈਜ਼ਿੰਗ ਤੋਂ ਜਿੰਨਾ ਵੀ ਰਿਲੇਟਡ ਅਖਬਾਰ, ਟੀ ਵੀ, ਈਵਨ ਸੈੱਟ ਡਿਜ਼ਾਇਨਸ, ਇੰਟੀਰੀਅਰ ਡਿਜ਼ਾਇਨ, ਯਾਨੀ ਡਿਜ਼ਾਇਨਿੰਗ ਦੇ ਸ਼ੋਬੇ 'ਚ ਜਿੰਨੇ ਵੀ ਨਾਮ ਆਉਂਦੇ ਨੇ, ਫੋਟੋਗ੍ਰਾਫੀ, ਫਿਰ ਗੱਲ ਜਿਹੜੀ ਅਖਬਾਰ ਤੁਸੀਂ ਕਹਿਣੀ ਹੋਰ ਤਰੀਕੇ ਨਾਲ ਕਹਿਣੀ, ਜਿਹੜੀ ਗੱਲ ਤੁਸੀਂ ਟੀਵੀ 'ਚ ਕਹਿਣੀ ਹੋਰ ਤਰੀਕੇ ਨਾਲ ਕਹਿਣੀ, ਇਹਨਾਂ ਦਾ ਕੰਮ ਦਿਖਾਣਾ। ਮੈਂ ਹਜ਼ਰਤ ਸੁਲਤਾਨ ਬਾਹੂ ਦਾ ਕਲਾਮ ਜਿਹੜਾ ਹੈ, ਉਹਨਾਂ ਦੀ ਬੁੱਕ ਜਿਹੜੀ ਉਹ ਇਲਸਟ੍ਰੇਟ ਕੀਤੀ ਹੈ। ਬਹੁਤ ਅੱਛੇ ਜੀ, ਯਾਨੀ ਕਿ ਉਹਨਾਂ ਦਾ ਇਹਦੇ 'ਚ ਦੁਨੀਆ ਵੀ ਨਜ਼ਰ ਆ ਰਹੀ, ਤਸਵਫ ਵੀ ਨਜ਼ਰ ਆ ਰਿਹਾ, ਰੱਬ ਨਾਲ ਜਿਹੜੀ ਲੋ ਲਾਈ ਉਹਨਾਂ ਦੀ ਉਹ ਵੀ ਨਜ਼ਰ ਆ ਰਹੀ, ਇਹਨਾਂ ਦੀ ਜਿਹੜੀ ਫਸਟ ਹਰਫੀ ਹੈ ਅਲਫ ਅੱਲਾ ਚੰਬੇ ਦੀ ਬੂਟੀ ਬੂਟੀ, ਇਹ ਹੋਏ ਜੀ। ਬਹੁਤ ਅੱਛੇ ਜੀ, ਗੁਲਾਮ ਬਾਦ ਸਾਹਿਬ ਦੇਖਿਆ ਜੀ ਅਲਫ ਅੱਲਾ ਚੰਬੇ ਦੀ ਬੂਟੀ, ਉਹਨੂੰ ਇੱਕ ਫਨਕਾਰ ਨੇ, ਆਰਟਿਸਟ ਨੇ ਆਪਣੇ ਖਿਆਲ ਦੇ ਚਾਲੇ ਦਿਖਾਓ ਜੀ, ਉੱਧਰ ਲੈ ਜਾਓ ਤੁਹਾਨੂੰ ਇਹ ਜੀ, ਇੱਧਰ ਨੂੰ ਸਿੱਧਾ, ਹਾਂਜੀ ਜੀ, ਲਾਈਕ ਜੀ। ਇਹ ਵੇਖ ਕੇ ਇਹ ਤਨ ਮੇਰਾ ਚਸ਼ਮਾ ਹੋਵੇ, ਅਤੇ ਮੈਂ ਮੁਰਸ਼ਦ ਵੇਖ ਨਾ ਰੱਜਾਂ ਹੂੰ, ਲੂਣੂ ਦੇ ਮੁੱਢ ਲੱਖ ਲੱਖ ਚਸ਼ਮਾ, ਇੱਕ ਖੋਲਾਂ ਇੱਕ ਗੱਜਾਂ ਹੂੰ। ਇਹਨਾਂ ਦਿੱਠਿਆਂ ਵੀ ਸਬਰ ਨਾ ਆਵੇ, ਹੋਰ ਕਿਤੇ ਵੱਲ ਭੱਜਾਂ ਹੂੰ, ਮੁਰਸ਼ਦ ਦਾ ਇਹ ਦੇਦਾਰ ਬਾਹੂ, ਮੈਨੂੰ ਲੱਖ ਕਰੋੜਾਂ ਹੱਜਾਂ ਹੂੰ। ਬਹੁਤ ਯਾਨੀ ਇਹਦੇ 'ਚ ਉਹ ਸਾਰਾ ਤਨ ਜਿਹੜਾ ਪੂਰਾ ਮੇਰਾ ਬਦਨ ਪੂਰਾ ਇੱਕ ਅੱਖ ਬਣ ਜਾਵੇ, ਔਰ ਮੈਂ ਦੀਦਾਰ ਕਰਦਾ ਰਹਾਂ ਉਸੇ ਮਹਿਬੂਬੇ ਹਕੀਕੀ ਦੀ, ਇੱਕ ਅੱਖ ਬੰਦ ਕਰਾਂ ਇੱਕ ਅੱਖ ਖੁੱਲ੍ਹਾਂ ਔਰ ਹਰ ਵੇਲੇ ਦੇਖਾਂ, ਔਰ ਤੇਰਾ ਦੀਦਾਰ ਜਿਹੜਾ ਉਹ ਲੱਖਾਂ ਕਰੋੜਾਂ ਹੱਜਾਂ ਦੇ ਬਰਾਬਰ ਹੈਗਾ। ਜਿਸ ਤਰ੍ਹਾਂ ਉਹ ਹੈਗਾ ਨਾ ਜੀ ਕਿ ਇੱਕ ਬੰਦਾ ਗਿਆ ਸੀ ਹਜ਼ੂਰ ਪਾਕ ਸੱਲਮ ਕੋਲ, ਉਹਨੇ ਕਿਹਾ ਜੀ ਮੈਂ ਹੱਜ ਕਰਨਾ ਚਾਹੁੰਦਾ, ਉਹਨੇ ਕਿਹਾ ਤੇਰੇ ਮਾਂ ਬਾਪ ਜ਼ਿੰਦਾ ਨੇ, ਉਹਨੇ ਕਿਹਾ ਹਾਂ, ਉਹਨੇ ਕਿਹਾ ਫਿਰ ਉਹਨਾਂ ਦੀ ਖਿਦਮਤ ਕਰ, ਉਹ ਹੀ ਲੱਖ ਕਰੋੜ ਹੱਜ। ਅਤੇ ਆ ਜਿਹੜੇ ਸੂਫੀ ਸ਼ਾਇਰ ਦਾ ਨਾ ਜੀ, ਉਹ ਜਿਹੜੀ ਗੱਲ ਕਹਿੰਦੇ ਨੇ, ਮੇਰਾ ਖਿਆਲ ਹੈ ਅਸੀਂ ਪੇਂਟਰ ਦੇ ਥਰੂ ਵੀ ਸਮਝ ਸਕਦੇ ਹਾਂ ਉਸ ਗੱਲ, ਤੁਸੀਂ ਤਾਂ ਪੂਰੀ ਕਿਤਾਬ ਇਲਸਟ੍ਰੇਟ ਕਰ ਸਕਦੇ ਹੋ ਉਹਨਾਂ ਦੀ। ਜੀ ਕੋਸ਼ਿਸ਼ ਤਾਂ ਕੀਤੀ ਹੈ ਥੋੜ੍ਹਾ ਸਾਰਾ, ਲੇਕਿਨ ਕੋਈ 7-8 ਪੇਂਟਿੰਗਸ ਬਸ ਕੀਤੀਆਂ ਨੇ। ਇਹ ਵੇ ਜੀ, ਬਨ ਚਲਾਇਆ ਤਰਫ ਜ਼ਮੀਂ ਦੇ, ਅਰਸ਼ੋਂ ਫਰਸ਼ ਟਿਕਾਇਆ ਹੋ, ਕਰਤੀ ਮਿਲਿਆ ਦੇਸ ਨਿਕਾਲਾ, ਅਸਾਂ ਲਿਖਿਆ ਚੋਲੀ ਪਾਇਆ ਹੋ। ਤੇ ਜਨਾਬ ਅੱਜ ਕੀ ਸੁਣਾ ਰਹੇ ਨੇ? ਮੈਂ ਜੀ ਗੀਤ ਸੁਣਾ ਰਿਹਾ, ਨਈਅਰ ਸੋਚ ਦਾ ਲਿਖਿਆ। ਅੱਛਾ ਜੀ, ਤੇ ਕੋਸ਼ਿਸ਼ ਕੀਤੀ ਹੈ ਕਿ ਬੜਾ ਅੱਛਾ ਗੀਤ ਲੱਭਿਆ, ਮੈਂ ਪੇਸ਼ ਕਰਨਾ ਜਨਾਬ। ਤੂੰ ਨਹੀਂ ਤੇ ਤੇਰੀਆਂ ਯਾਦਾਂ ਸਹੀ, ਯਾਦਾਂ ਦੇ ਸਹਾਰੇ ਜੀਲਾਂਗੇ, ਤੂੰ ਨਹੀਂ ਤੇ ਤੇਰੀਆਂ ਯਾਦਾਂ ਸਹੀ, ਯਾਦਾਂ ਦੇ ਸਹਾਰੇ ਜੀਲਾਂਗੇ, ਤੂੰ ਹੋਰ ਕਿਸੇ ਸੰਗ ਜੀ ਸਦਕੇ, ਤੂੰ ਹੋਰ ਕਿਸੇ ਸੰਗ ਜੀ ਸਦਕੇ, ਅਸੀਂ ਕੱਲੇ ਕਾਰੇ ਜੀਲਾਂਗੇ, ਤੂੰ ਨਹੀਂ ਤੇ ਤੇਰੀਆਂ ਯਾਦਾਂ ਸਹੀ, ਯਾਦਾਂ ਦੇ ਸਹਾਰੇ ਜੀਲਾਂਗੇ। ਉਜੜੇ ਕੁਝ ਵੀ ਬਚਿਆ ਨਹੀਂ, ਇੱਕ ਆਸ ਸੀ ਉਹ ਵੀ ਟੁੱਟ ਗਈ ਏ,
कुछ भी बचया नहीं, एक आस सी वो भी टूट गई है, साडे प्यार ते डाका बजया है, साडे दिल दी नगरी लुट गई है, जा मिठिया नींदरा माने तू असी गिन गिन तारे जी लांगे, तू होर किसे संग जी सदके असी कले कारे जी लांगे, तू नहीं ते तेरिया यादां सही यादां दे सहारे बिछड़े ना नैयर दुआ मां मंगदा जे, शाला मिलके कोई बिछड़े ना नैयर दुआ मां मंगदा जे, दिलदार बिना मेरा रब जाने एक पल भी मुश्किल लंघदा जे, ओ दिसदा रवे भावे ना बोले, ओ दिसदा रवे भावे ना बोले, हसीए से लारे जी लांगे।